ਦਿੱਤੇ ਤੁਸੀਂ ਕਮਾਲ ਮਸ਼ਵਰੇ ਦਿੱਤੀਆਂ ਅਜਬ ਸਲਾਹਾਂ ਵੀ। ਇਸ ਚੀਜ਼ ਨੂੰ ਐਦਾਂ ਕਰਕੇ ਚੜ ਸਕਦੇ ਆ ਤਾਹਾਂ ਵੀ। ਸਿਰ ਮੱਥੇ ਤੇ ਫਿਕਰ ਤੁਸਾਂ ਦੇ ਹਰ ਗੱਲ ਦੀ ਹੈ ਕਦਰ ਦਿਲੋਂ ਰੱਖਣਾ ਹੈ ਜਾਂ ਫਿਰ ਢਾਉਣਾ ਜੀ ਹੁਣ ਇਹ ਸਾਡੇ ਤੇ ਰਹਿਣ ਦਿਓ। ਸਿਰ ਮੱਥੇ ਤੇ ਫਿਕਰ ਤੁਸਾਂ ਦੇ ਹਰ ਗੱਲ ਦੀ ਹੈ ਕਦਰ ਦਿਲੋਂ ਰੱਖਣਾ ਹੈ ਜਾਂ ਫਿਰ ਢਾਉਣਾ ਜੀ ਹੁਣ ਇਹ ਸਾਡੇ ਤੇ ਰਹਿਣ ਦਿਓ। ਇਹ ਕੰਮ ਕਿੱਥੋਂ ਹੋਣਾ ਦੱਸਦਾ ਤੁਸੀਂ ਬੜੇ ਸ਼ੁਕਰਾਨੇ ਪਰ ਕਰਵਾਉਣਾ ਨਾ ਕਰਵਾਉਣਾ ਜੀ ਹੁਣ ਇਹ ਸਾਡੇ ਤੇ ਰਹਿਣ ਦਿਓ।